ਸਤਿ ਸ਼੍ਰੀ ਅਕਾਲ ਮੈਂ ਹਾਂ ਕਿਰਨ ਤੇ ਤੁਸੀਂ ਦੇਖ ਰਹੇ ਹੋ ਹੌਟ ਨਿਊਜ਼ ਇੰਡੀਆ ਟੀਵੀ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਪਟਵਾਰੀਆਂ ਦੇ ਵੱਲੋਂ ਕਲਮ ਛੋੜ ਹੜਤਾਲ ਦਾ ਐਲਾਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਲੁਧਿਆਣਾ ਦੀ ਗਿੱਲ ਤਹਿਸੀਲ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲਿਆ। ਪਟਵਾਰੀਆਂ ਵੱਲੋਂ ਸਿਰਫ ਆਪਣੇ ਚਾਰਜ ਦਾ ਹੀ ਕੰਮ ਕੀਤਾ ਜਾ ਰਿਹਾ ਸੀ। ਉਹਨਾਂ ਨੇ ਕਿਹਾ ਕਿ ਵਾਧੂ ਚਾਰਜ ਦਾ ਕੰਮ ਉਹਨਾਂ ਵੱਲੋਂ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਪਹਿਲੇ ਵਾਅਦੇ ਕੀਤੇ ਸੀ ਸਾਡੇ ਨਾਲ ਉਹ ਪੂਰੇ ਨਹੀਂ ਕੀਤੇ। ਉਹਨਾਂ ਕਿਹਾ ਕਿ ਜਦ ਤੱਕ ਪੰਜਾਬ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਦ ਤੱਕ ਉਹਨਾਂ ਵੱਲੋਂ ਲਗਾਤਾਰ ਇਸੇ ਤਰ੍ਹਾਂ ਦਾ ਰੋਸ ਜ਼ਾਹਿਰ ਕੀਤਾ ਜਾਵੇਗਾ। ਇਸ ਬਾਰੇ ਪਟਵਾਰੀ ਮੁਲਾਜ਼ਮ ਦਾ ਕੀ ਕਹਿਣਾ ਹੈ ਆਓ ਜਾਣਦੇ ਹਾਂ। ਹੌਟ ਨਿਊਜ਼ ਇੰਡੀਆ ਟੀਵੀ ਦੇ ਲਈ ਰਜਿੰਦਰ ਅਰੋੜਾ ਦੀ ਰਿਪੋਰਟ। ਕੀ ਨਾਮ ਹੈ ਤੁਸੀਂ, ਕਦੋਂ ਪਰਚੇਸ? ਸਰ ਮੇਰਾ ਨਾਮ ਪ੍ਰਭਜੋਤ ਸਿੰਘ ਹੈ, ਮੈਂ 2016 ਬੈਚ ਦੇ ਵਿੱਚ ਭਰਤੀ ਹੋਇਆ ਸੀਗਾ। ਸਰ ਰੋਸ ਕੀ ਹੈ ਪੰਜਾਬ ਸਰਕਾਰ ਦੇ ਖਿਲਾਫ, ਰੋਸ ਕਿਹਾ ਜਾ ਰਿਹਾ ਪੂਰੇ ਪੰਜਾਬ ਭਰ ਦੇ ਵਿੱਚ, ਪੈਂਡਲ ਸਟ੍ਰਾਈਕ ਹੈ, ਸਰ ਆਪਣੇ ਸਰਕਲ ਦਾ ਹੀ ਕੰਮ ਕੀਤਾ ਜਾਵੇਗਾ, ਕੀ ਵਜ੍ਹਾ? ਸਰ ਸਾਡੀਆਂ ਲੰਬੇ ਟਾਈਮ ਤੋਂ ਹੀ ਮੰਗਾਂ ਚੱਲੀਆਂ ਆਉਂਦੀਆਂ ਨੇ। ਸਾਡੇ ਟਾਈਮ ਵੀ ਜਦੋਂ ਅਸੀਂ 2016 ਦੇ ਵਿੱਚ ਭਰਤੀ ਹੋਏ ਅਤੇ 2017 ਦੇ ਵਿੱਚ ਸਾਡੀ ਟ੍ਰੇਨਿੰਗ ਸਟਾਰਟ ਹੋਈ, ਡੇਢ ਸਾਲ ਟ੍ਰੇਨਿੰਗ ਚੱਲੀ, ਟ੍ਰੇਨਿੰਗ ਦੇ ਟਾਈਮ ਸਾਨੂੰ 5,000 ਮਿਲਿਆ, ਉਸ ਤੋਂ ਬਾਅਦ 3 ਸਾਲ ਦਾ ਪ੍ਰੋਵੇਸ਼ਨ ਪੀਰੀਅਡ ਸੀ, 3 ਸਾਲ ਸਾਨੂੰ 10,000 ਮਿਲਿਆ। 4.5 ਸਾਲ ਬਾਅਦ ਅਸੀਂ ਰੈਗੂਲਰ ਪਟਵਾਰੀ ਬਣੇ ਅਤੇ ਸੇਮ ਜਦੋਂ ਭਗਵੰਤ ਮਾਨ ਜੋ ਆਪ ਸਰਕਾਰ ਦੀ ਗੌਰਮੈਂਟ ਹੈ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਆ ਕੇ ਟ੍ਰੇਨਿੰਗ ਨੂੰ ਮਰਜ ਕਰਾਂਗੇ ਅਤੇ ਆ ਕੇ ਉਹ ਵਾਅਦਾ ਨਿਭਾਇਆ ਵੀ, ਮੰਨਿਆ ਵੀ, ਅਪੁਆਇੰਟਮੈਂਟ ਲੈਟਰ ਸੀ ਦੇ ਵਿੱਚ ਵੀ, ਜੋ ਨਵੀਂ ਭਰਤੀ ਆਈ ਸਾਡੇ ਤੋਂ ਬਾਅਦ ਉਹਨਾਂ ਨੂੰ ਡੇਟਨ ਦੇ ਵਿੱਚ ਵੀ ਦਿੱਤਾ ਅਪੁਆਇੰਟਮੈਂਟ ਲੈਟਰਸ ਦੇ ਵਿੱਚ, ਬਟ ਹੁਣ ਉਹਨਾਂ ਦਾ 1 ਸਾਲ ਪੂਰਾ ਕਰ ਚੁੱਕੇ ਆ ਉਹ ਟ੍ਰੇਨਿੰਗ, ਉਹਨੇ ਟ੍ਰੇਨਿੰਗ 6 ਮਹੀਨੇ ਹੋਰ ਵਧਾ ਦਿੱਤੀ ਗਈ ਹੈਗੀ। ਅਤੇ ਮੇਨ ਮਸਲਾ ਇਹੀ ਹੈਗਾ ਕਿ ਨਵੇਂ ਪਟਵਾਰੀਆਂ ਦੀ ਟ੍ਰੇਨਿੰਗ ਦਾ ਮਸਲਾ ਹੈਗਾ ਕਿ ਉਹਨਾਂ ਨੂੰ ਪ੍ਰੋਵੇਸ਼ਨ ਦੇ ਵਿੱਚ ਕਾਊਂਟ ਕੀਤਾ ਜਾਵੇ। ਬੇਸਿਕ ਸੈਲਰੀ ਕਿੰਨੀ ਹੁੰਦੀ ਹੈ ਅਤੇ ਕਿੰਨੀ ਦਿੱਤੀ ਗਈ ਤੁਹਾਨੂੰ, ਮਿਲੀ ਕਿੰਨੀ? ਜੋ ਸਾਡੇ ਟਾਈਮ ਸੀਗਾ ਉਦੋਂ ਬੇਸਿਕ ਸੈਲਰੀ 10,000 ਸੀਗੀ, ਟ੍ਰੇਨਿੰਗ ਟਾਈਮ 5,000, ਟ੍ਰੇਨਿੰਗ ਟਾਈਮ ਬੇਸਿਕ ਸੈਲਰੀ ਨਹੀਂ ਮਿਲਦੀ, ਸਟਾਈਫਨ ਮਿਲਦਾ, 1.5 ਸਾਲ ਸਟਾਈਫਨ ਮਿਲੂਗਾ, ਉਸ ਤੋਂ ਬਾਅਦ 3 ਸਾਲ ਦਾ ਪ੍ਰੋਵੇਸ਼ਨ ਪੀਰੀਅਡ ਆ। ਸਾਡੇ ਟਾਈਮ 10,000 ਸੀ, ਪਰ ਹੁਣ ਇਹ ਪੰਜਾਬ ਗੌਰਮੈਂਟ ਨੇ ਵਧਾ ਕੇ ਬੇਸਿਕ ਸੈਲਰੀ 19,900 ਕਰ ਦਿੱਤੀ ਹੈ। ਹੁਣ ਜੋ ਨਵੇਂ ਨੇ ਜੋ ਉਹਨਾਂ ਨੂੰ ਬੇਸਿਕ ਸੈਲਰੀ ਮਿਲੂਗੀ, ਪ੍ਰੋਵੇਸ਼ਨ ਟਾਈਮ 19,900 ਮਿਲੂਗੀ, ਬਟ ਟ੍ਰੇਨਿੰਗ ਟਾਈਮ ਉਹੀ 5,000 ਮਿਲ ਰਿਹਾ। ਧੰਨਵਾਦ। ਹਾਂਜੀ ਸਰ, ਕੀ ਨਾਮ ਹੈ? ਜਲਜੀਤ ਸਿੰਘ। ਸਰ ਕੀ ਵਜ੍ਹਾ ਕੀ ਹੈ ਜਿਹੜੀ ਪੈਂਡਲ ਸਟ੍ਰਾਈਕ ਕੀਤੀ ਗਈ ਆ? ਸਰ ਵਜ੍ਹਾ ਕਈ ਨੇ, ਸਭ ਤੋਂ ਮੇਨ ਵਜ੍ਹਾ ਇਹ ਆ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਨਵੇਂ ਭਰਤੀ ਕੀਤੇ ਪਟਵਾਰੀ ਸੀਗੇ ਉਹਨਾਂ ਦਾ ਪਰਖ ਕਾਲ ਜਦੋਂ ਇਹਨਾਂ ਨੂੰ ਅਪੁਆਇੰਟਮੈਂਟ ਲੈਟਰ ਦਿੱਤੇ ਗਏ ਸੀ 1 ਸਾਲ ਦਾ ਕੀਤਾ ਗਿਆ ਸੀ, ਅਤੇ ਪਰਖ ਕਾਲ ਦੇ ਟ੍ਰੇਨਿੰਗ ਪੀਰੀਅਡ 1 ਸਾਲ ਦਾ ਕੀਤਾ ਗਿਆ ਸੀ। ਟ੍ਰੇਨਿੰਗ ਪੀਰੀਅਡ ਦੌਰਾਨ ਇਹਨਾਂ ਨੂੰ 5,000 ਦੀ ਬਜਾਏ 1919,900 ਤਨਖਾਹ ਦਿੱਤੀ ਜਾਏਗੀ, ਬਟ ਇਹ ਵਾਅਦੇ ਤੋਂ ਸਰਕਾਰ ਮੁਕਰੀ ਹੈ। ਅਤੇ ਇਹ ਜਿਹੜੀ ਪ੍ਰੋਬੇਸ਼ਨ ਪੀਰੀਅਡ ਹੈ ਇਹਨੂੰ ਟ੍ਰੇਨਿੰਗ ਵਿੱਚ ਗਿਣਿਆ ਜਾਏਗਾ, ਇਹ ਵਾਅਦੇ ਤੋਂ ਸਰਕਾਰ ਮੁਕਰੀ ਹੈ। ਇਹ ਕੁਛ ਕੁ ਵਾਅਦਿਆਂ ਕਰਕੇ ਪੈਨ ਡਾਊਨ ਸਟ੍ਰਾਈਕ ਕੀਤੀ ਗਈ। ਸਰ ਪੂਰੇ ਲੁਧਿਆਣਾ ਜ਼ਿਲ੍ਹੇ ਦੀ ਗੱਲ ਕਰੀਏ, ਕਿੰਨੇ ਜਿਹੜੇ ਸਰਕਲ ਟੋਟਲ ਨੇ, ਕਿੰਨੇ ਪਟਵਾਰੀ ਨੇ, ਕਿੰਨੇ ਸਰਕਲ ਖਾਲੀ ਨੇ, ਅਸਾਮੀਆਂ ਕਿੰਨੀਆਂ? ਲੁਧਿਆਣਾ ਵਿੱਚ ਲਗਭਗ ਟੋਟਲ ਸਰਕਲ ਹੈਗੇ ਨੇ 425, ਅਸਾਮੀਆਂ ਇਹਦੇ ਵਿੱਚ ਭਰੀਆਂ ਹੋਈਆਂ ਨੇ 110 ਦੇ ਆਸ ਪਾਸ, ਅਤੇ ਬਾਕੀ ਦੇ ਰਹਿੰਦੇ ਸਰਕਲ ਖਾਲੀ ਨੇ ਜਿਨ੍ਹਾਂ ਵਿੱਚ ਇਸ ਟਾਈਮ ਕੋਈ ਪਟਵਾਰੀ ਮੌਜੂਦ ਨਹੀਂ। ਸਰ ਲੱਗਦਾ ਨਹੀਂ ਕਿ ਜਿਹੜੇ ਆਮ ਲੋਕ ਆ, ਜਿਹੜੇ ਪਿੰਡਾਂ ਦੇ ਲੋਕ ਆ, ਜਿਹੜਾ ਕੰਮ ਕਰਾਉਣ ਆਉਂਦੇ ਨੇ ਡੇਲੀ ਦਿਹਾੜੀ, ਪੂਰੇ ਰੋਜ਼ ਆਪਣੀ ਦਿਹਾੜੀ ਲਾ ਕੇ, ਲੱਗਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ? ਸਰ ਮੰਨਦੇ ਹਾਂ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਹੁਣ ਕਰਨਾ ਪਏਗਾ, ਪਹਿਲਾਂ ਵੀ ਕਰਨਾ ਪੈਂਦਾ ਸੀ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ, ਬਟ ਉਹ ਸਰਕਾਰ ਦੇ ਧਿਆਨ ਵਿੱਚ ਨਹੀਂ ਸੀ। ਉਹ ਉਹਨਾਂ ਨੂੰ ਜਦੋਂ ਇੱਕ ਪਟਵਾਰੀ ਕੋਲ 4-4 ਸਰਕਲ ਹੁੰਦੇ ਸੀ ਤਾਂ ਉਹ ਕਿਹੜਾ ਕੰਮ ਪਹਿਲਾਂ ਕਰੇ, ਕਿਹੜਾ ਕੰਮ ਬਾਅਦ ਵਿੱਚ, ਕੰਮ ਦਾ ਜਿਹੜਾ ਤਾਦਾਦ ਸੀ ਜ਼ਿਆਦਾ ਹੋਣ ਕਰਕੇ ਕੰਮ ਡਿਲੇ ਹੁੰਦੇ ਸੀ, ਉਦੋਂ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਬਟ ਹੁਣ ਕਹਿ ਲਓ ਸਰਕਾਰ ਦੇ ਧਿਆਨ ਵਿੱਚ ਇਹ ਚੀਜ਼ ਲਿਆਉਣ ਵਾਸਤੇ ਸਾਨੂੰ ਇਹ ਕਦਮ, ਔਖਾ ਕਦਮ ਚੁੱਕਣਾ ਪਿਆ। ਪੰਜਾਬ ਸਰਕਾਰ ਵੱਲੋਂ ਇੱਕ ਚੇਤਾਵਨੀ ਦਿੱਤੀ ਗਈ ਹੈ ਕਿ ਪੈਨ ਛੱਡਣਾ ਛੱਡ ਦਿਓ, ਪਰ ਬਾਇਓ ਪਰਾਲੀ ਹੈ ਕਿ ਨਹੀਂ, ਬਾਅਦ 'ਚੋਂ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਐਕਟ ਹੁੰਦਾ ਐਸਮ ਐਕਟ, ਉਹ ਵੀ ਤੁਹਾਨੂੰ ਲਾਗੂ ਕੀਤਾ ਗਿਆ, ਉਹ ਕਿਸ ਤਰ੍ਹਾਂ? ਸਰ ਚੇਤਾਵਨੀ ਦਿੱਤੀ ਗਈ ਹੈ, ਅਸੀਂ ਕੰਮ ਨਹੀਂ ਛੱਡਿਆ, ਅਸੀਂ ਆਪਣੇ ਜੋ ਸਰਕਾਰ ਨੇ ਸਾਨੂੰ ਕੰਮ ਦਿੱਤਾ ਆਪਣੇ ਸਰਕਲ ਦਾ ਉਹ ਕਰ ਰਹੇ ਹਾਂ। ਅਸੀਂ ਵਾਧੂ ਸਰਕਲ ਜੋ ਸਾਡੇ 'ਤੇ ਵਾਧੂ ਮਾਨਸਿਕ ਪਰੇਸ਼ਾਨੀ ਸੀ ਉਹਨੂੰ ਅਸੀਂ ਥੋੜ੍ਹਾ ਜਿਹਾ ਹਟਾਇਆ, ਕਿਉਂਕਿ ਸਾਡੀ ਵੀ ਪਰਸਨਲ ਲਾਈਫ ਹੈ, ਅਸੀਂ ਵੀ ਜ਼ਿੰਦਗੀ ਜੋ ਸਾਡੇ ਮੌਲਿਕ ਅਧਿਕਾਰ ਨੇ ਉਹ ਅਸੀਂ ਮਾਨਸਿਕ ਪਰੇਸ਼ਾਨੀ ਤੋਂ ਤੰਗ ਆ ਕੇ ਅਸੀਂ ਵਾਧੂ ਸਰਕਲ ਛੱਡੇ। ਕਦੋਂ ਤੱਕ ਜਿਹੜਾ ਪੂਰਾ ਜਾਰੀ ਹੋਊਗਾ? ਸਰ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।